बिस्मिल्लाहिर्रहमानिर्रहीम अस्सलाम वालेकुम। तो मेरे किसान दोस्तों अज मैं मौजूद हाँ अंबा के बाग दे विच ते अलहम्दुलिल्लाह इत्थे किन्नो दे बाग भी मौजूद आ सामने मैं तुहानू दिखा रहा ते तुसीं अंबा दे आम दे पौधे भी मेरे सामने तुसीं देख रहे हैं देख लो माशाल्लाह किड्डे वसीओ रीज और किड्डे जवान और कलमी अंबा माशाल्लाह अलहम्दुलिल्लाह इहदे विच हर तरह की नस्ल जिहड़ी ने उह पाई जांदी आ। तो चीचा वतनी दे नवाही गाँव 6512 दे विच इह बाग मौजूद आ। तो अज मेरा वीडियो का मकसद है कि साडा जिहड़ा ना किन्नो फ्रूटर इहदा एंड हो गया वा ते हुण नवीं कौंपलां अंबा ने नवीं शाखां कढ़णियां वा ते इहदे ते ना प्रबंधकारी जिहड़ी आ इह बहुत वसीह पैमाने ते हुंदी आ। तो अज मैं तुहाडी गल मास्टर अफजल साहब जिहड़े अरसा 30 साल तो इस प्रबंधकारी दे नाल काम करदे आ अटैच आ बहुत अच्छे तरीके दे नाल प्रबंधकारी करदे आ। इन्होंने अपने जमीन दे विच हर तरह का फ्रूट वाला दरख्त तैयार किया होया वा। तो अज मैं इन्हां दे नाल तुहाडी गल भी करवाउणा वा। अगर तुसीं नवें आ तो चैनल नूं सबसक्राइब कर लो तो बैल का बटन दबा दिओ क्योंकि इदां दीआं गल्लां जिहड़ियां ना वो हर बंदे दे कोल मौजूद नहीं हैगीआं। अस्सलाम वालेकुम जी। वालेकुम सलाम जी। उस्ताद जी की हाल है? अल्लाह का शुक्र। अच्छा उस्ताद जी तुसीं देखिया मैं माशाल्लाह 25-30 साल तो आ जिहड़ी प्रबंधकारी करदे आ रहे हैं ते तुसीं सानू ना प्रबंधकारी दे मतलक जिहड़े सानू अज वेख रहे आ एक मिनट ते ए खोल के माड़ा जिहा दस दो कि इह किहड़े सीजन च हुंदी और किद्दां कीती जांदी है जिहड़े पौधे पौधे जिहड़े तुहाडे चल ठीक है पौधे तो अखां सामने नजर आ रहे ने हाँ जी। मेरे अपने हाथों ने इन्होंने पहले मैं इन्होंने बीज लाए ने गिड़का जिन्हों बोलिया जाता गिड़का ला के इन्हों उगा के तकरीबन 2 फुट इन्हों का कद बधाया जाता साल 2 साल के उस तो बाद फिर ए प्रबंधकारी का मरहला जो ना वो शुरू हो जाता। तो प्रबंधकारी जोड़े ने 2-3 तरीके ने लेकिन जोड़ा मेरा कामयाब तरीका वा वो मैं अपने अंदाज ना करदा वा लेकिन वो मेरा तरीका तकरीबन 90-95% उसदे च मैनूं कामयाबी हासिल हुंदी है। तो मेरे जिहड़े आ तकरीबन 4 एकड़ च मेरा ये बाग आ कलमी अंबा का इहदे च सिंधड़ी चौंसा अनवल टोर ते उत फजरी ते उस तो बाद यानी एक दो किस्म होर भी ने वो सारिया किस्म मेरे को मौजूद ने। यह मैं अरसा 30-35 साल तो ये अभवस्ता तो मेरे खुद हाथों के पौधे ने उगा के प्रबंधकारी करके इन्हों मैं जवान किया आओ तो मैं थोड़ा जहाँ अगे करके इन्होंने दिखाना। तो आ पौधे देखो यदि उम्र तकरीबन 40 साल आ 40 साल का पौधा वा ये मैं अपने हाथों जी गिड़क लाई थी तो अपने हाथों ही इन्होंने मैं जवान किया। उस तो बाद मैं प्रबंधकारी का थोड़ा जहा मसला दसदा कि आ देखो ए आ जोड़ इन्हों असी प्रबंधकारी कहने कि कलमां कीतियां ने मेरे अपने हाथ दियां कीतियां होईयां ने हुण क्योंकि कोरे का मकान आ कोरे वास्ते असीं इन्हों इदां करके थोड़ा जिहा ढक दिंदे आ कुछ उपर देसी शाखा होंदियां ने इस करके आ सारे ना शाखां 6-7 सारे कलमी ने आ जिहड़े देसी शाखा ने ये फरवरी के पहले हफ्ते के असीं मैं इन्हों दुबारा प्रबंधकारी जी लियाना तो सारा बूटा फिर ना 8-10 शाखा ने मुश्तमिल ते जिहड़ी शाखा ने इहदे च फजरी भी आ इहदे च सिंधड़ी आ अनवल टोर आ चौंसा इक पौधे ते इक इक पौधे ते शौक मेरा कि इक पौधे नूं 5-7 क्वालिटियां दे अंब लंघण ਕਿੱਦਾਂ ਕਰਦੇ ਮੜਿਆ ਦੱਸ ਦਿਓ। ਦੱਸਦੇ ਅਸੀਂ ਇਹਦੀ ਨਾ ਪਹਿਲੇ ਕਲਮ ਬਣਾਉਣੇ ਆ ਕਲਮ ਬਣਾਉਣ ਤੋਂ ਬਾਅਦ ਇਹਨੂੰ ਮੈਂ ਟੱਕ ਦੇ ਕੇ ਥੋੜ੍ਹੀ ਜਿਹੀ ਛਿੱਲ ਥੱਲੇ ਨੂੰ ਕਰਕੇ ਅਤੇ ਇਹਦੀ ਕਲਮ ਦਾ ਸਾਇਜ਼ ਇਹਦੀ ਇਸ ਟਾਹਣੀ ਦੇ ਅਸੀਂ ਬਰਾਬਰ ਲੈਂਦੇ ਹਾਂ ਬਰੀਕ ਟਾਹਣੀ ਹੋਵੇ ਤਾਂ ਕਲਮ ਬਰੀਕ ਹੁੰਦੀ ਆ ਕਲਮ ਮੋਟੀ ਟਾਹਣੀ ਮੋਟੀ ਹੋਵੇ ਤਾਂ ਕਲਮ ਮੋਟੀ ਰੱਖੀ ਜਾਂਦੀ ਆ ਕਿਉਂਕਿ ਇਹ ਇੱਕ ਦੇਸੀ ਜਿਹਾ ਇਹਨੂੰ ਆਪਰੇਸ਼ਨ ਕਹਿ ਲਓ ਤੁਸੀਂ ਵੀ ਇਹ ਇੱਕ ਪੌਦੇ ਦਾ ਆਪਰੇਸ਼ਨ ਆ ਟਰਾਂਸਪਲਾਂਟ ਹਾਂਜੀ ਟਰਾਂਸਪਲਾਂਟ ਵੀ ਇੱਕ ਸ਼ਾਖ ਨੂੰ 2 ਸ਼ਾਖ ਨਾਲ ਜੋੜਨਾ ਇੱਕ ਬਹੁਤ ਯਾਨੀ ਕਿ ਲੋ ਵੀ ਬਰੀਕ ਬਿਨੀ ਦੀ ਮਹਾਰਤ ਆ ਅੱਛਾ ਇਹਨੂੰ ਹਰ ਬੰਦਾ ਜਿਹੜਾ ਨਾ ਉਹ ਨਹੀਂ ਕਰ ਸਕਦਾ ਇਹਨੂੰ ਕਿੱਦਾਂ ਕਵਰ ਕਰਦੇ ਹੋ ਤੂੰ ਉਤੋਂ ਅਸੀਂ ਇਹਨੂੰ ਪਰਾਲੀ ਦੇ ਕੇ ਉੱਪਰ ਥੋੜਾ ਜਿਹਾ ਇਹਨੂੰ ਢਕਿਆ ਵੀ ਤਾਂ ਕਿ ਆ ਦੇਣ ਸਰ ਨਹੀਂ ਨਹੀਂ ਜੇ ਤੁਸੀਂ ਟਰਾਂਸਪਲਾਂਟ ਕਰ ਦਿੰਦੇ ਆ ਹਾਂਜੀ ਉਦੋਂ ਨੂੰ ਸ਼ਾਪਰ ਬੰਨਦੇ ਹੋ ਅਸੀਂ ਪਹਿਲੇ ਇਹਨੂੰ ਸੇਬੇ ਨਾਲ ਕਲਮ ਨੂੰ ਨਾ ਬੰਨਦੇ ਆ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਉੱਪਰੋਂ ਨੀਚੋਂ ਸ਼ਾਪਰ ਦੇ ਕੇ ਨਾ ਸ਼ਾਪਰ ਨਾਲ ਉੱਪਰੋਂ ਨੀਚੋਂ ਯਾਨੀ ਇਹਨੂੰ ਹਵਾ ਬੰਦ ਕਰ ਦੇਈਦਾ ਅੱਛਾ 15-20 ਦਿਨ ਤੋਂ ਬਾਅਦ ਇਹ ਆਪਣੀਆਂ ਅੰਦਰੋਂ ਸ਼ਾਖਾਂ ਕੱਢੇ ਸ਼ੁਰੂ ਕਰ ਦਿੰਦੀ ਆ ਤੇ ਉਹ ਫਿਰ ਜਿਹੜੀ ਦੇਸੀ ਸ਼ਾਖ ਹੁੰਦੀ ਅਸੀਂ ਉਹਨੂੰ ਨਾ ਯਾਨੀ ਕੈਂਚੀ ਨਾਲ ਕੱਟ ਦਿੰਦੇ ਆ ਜਿਹੜੀ ਸ਼ਾਖ ਕਲਮੀ ਹੁੰਦੀ ਆ ਉਹ ਆਪਣੀ ਜਿਹੜੀ ਹੈਗੀ ਆ ਗਰੋਥ ਉਹ ਆਪਣੀ ਜਾਰੀ ਕਰ ਲੈਂਦੀ ਆ ਤੇ 2 ਸਾਲ ਤੋਂ ਬਾਅਦ ਉਹਨੂੰ ਫਿਰ ਫਲ ਲੱਗਣਾ ਸ਼ੁਰੂ ਹੋ ਜਾਂਦਾ ਮਾਸ਼ਾਅੱਲਾ ਤੇ ਇਹ ਜਿਹੜੇ ਨੇ ਪੌਦੇ ਤਕਰੀਬਨ ਸਾਰੇ ਮੇਰੇ ਆਪਣੇ ਹੱਥਾਂ ਦੇ ਲਾਏ ਹੋਏ ਨੇ 40 ਸਾਲ ਇਹਨਾਂ ਦੀ ਤਕਰੀਬਨ ਏਜ ਆ ਤੇ ਹਰ ਕੁਆਲਿਟੀ ਦਾ ਹਰ ਮੇਰਾ ਮਤਲਬ ਅੱਛੀ ਕੁਆਲਿਟੀ ਦੇ ਮੇਰੇ ਨਾ ਇਹ ਪੌਦੇ ਸਾਰੇ ਨੇ ਤਿਆਰ ਕੀਤੇ ਹੋਏ ਨੇ ਅੱਛਾ ਇਸ ਤੋਂ ਇਲਾਵਾ ਤੁਸੀਂ ਕਿੰਨੋ ਫਰੂਟਰ ਦੀ ਵੀ ਕਰਦੇ ਹਾਂ ਹਾਂ ਕਿੰਨੋ ਫਰੂਟਰ ਦੀ ਵੀ ਕਰ ਲਈਦੀ ਆ ਮਿੱਠੇ ਦੀ ਕਰ ਲਈਦੀ ਆ ਕਿੰਨੋ ਦੀ ਫਰੂਟਰ ਦੀ ਯਾਨੀ ਜਿਹੜਾ ਇਹ ਯਾਨੀ ਇਹਦੇ 2 ਹੈਗੀਆਂ ਕਿਸਮਾਂ ਕਿ ਇੱਕ ਖੱਟਾ ਯਾਨੀ ਖਟਿਆਈ ਹਿੱਸਾ ਉਹ 'ਚ ਨਿੰਬੂ ਆ ਜਾਂਦਾ ਉਹ 'ਚ ਫਰੂਟਰ ਆ ਜਾਂਦਾ ਕਿੰਨੋ ਆ ਜਾਂਦਾ ਇੱਕ ਹਿੱਸਾ ਅੰਬ ਹੈਗਾ
ਇਹਦੇ ਵਿੱਚ ਵੀ 5-7 ਕੁਆਲਿਟੀ ਹੈਗੀਆਂ ਤੇ ਇਸ ਕਰਕੇ ਨਾ ਇਹ ਮੇਰਾ ਵੀ ਇੱਕ ਸ਼ੌਕ ਆ ਇਹ ਸ਼ੌਕ ਨੂੰ ਪੂਰਾ ਕਰਨ ਵਾਸਤੇ ਮੈਂ ਇਹਨੂੰ ਦਿਨ ਰਾਤ ਇਹਨਾਂ ਦੀ ਕੇਅਰ ਕਰਦਾ ਇਹਨੂੰ ਅਸਲ ਨੁਕਸਾਨ ਸੇਬ ਜਾਂਦੀ ਹੈ ਅੱਛਾ ਅੱਛਾ ਜਿਹੜੀ ਸੇਬ ਨਾਮਰਾਦ ਹੈ ਨਾ ਉਹ ਇਹਦੀਆਂ ਜੜ੍ਹਾਂ ਨੂੰ ਕੱਟਦੀ ਹੈ ਸ਼ਾਖਾਂ ਨੂੰ ਕੱਟਦੀ ਹੈ ਖਾਣਾ ਥੋੜ੍ਹਾ ਅਤੇ ਗੁਆਣਾ ਜ਼ਿਆਦਾ ਇਸ ਕਰਕੇ ਇਹਨੂੰ ਨਾ ਮੌਸਮ ਤੋਂ ਇਲਾਵਾ ਇਹਨੂੰ ਸੇਹ ਤੋਂ ਬਚਾਉਣਾ ਪੈਂਦਾ ਸੇਹ ਦੀ ਨਾ ਅਜ਼ਲੀ ਵੈਰੀ ਆ ਤੇ ਸੇਹ ਕਹਿੰਦੀ ਆ ਕਿ ਜਿੱਥੇ ਅੰਬ ਹੋਵੇ ਤੇ ਉੱਥੇ ਮੈਂ ਹੋਵਾਂ ਤੇ ਕਿਆ ਹੀ ਬਾਤ ਤੇ ਸੇਹ ਤੋਂ ਕਿੱਦਾਂ ਬਚਾਉਂਦੇ ਸੇਹ ਤੋਂ ਬਚਾਉਣ ਵਾਸਤੇ ਪਹਿਲਾਂ ਦੱਸਿਆ ਉਹਨਾਂ ਦੀ ਜਿਹੜੀਆਂ ਜ਼ਮੀਨ ਦੇ ਅੰਦਰ ਉਹਨਾਂ ਨੇ ਆਪਣੇ ਬਿੱਲ ਜਿਹਨੂੰ ਅਸੀਂ ਦੇਸੀ ਜ਼ਬਾਨ 'ਚ ਖੁੱਡਾਂ ਕਹਿੰਦੇ ਹਾਂ ਉਹ ਖੁੱਡਾਂ ਬਣਾਈਆਂ ਹੁੰਦੀਆਂ ਸਾਡੇ ਮਰਬੇ ਵਿੱਚ 4-5 ਖੁੱਡਾਂ ਅਸੀਂ ਉਹਨੂੰ ਨਾ ਕੰਡੇ ਲਾ ਕੇ ਉਹਨੂੰ ਮੇਰਾ ਮਤਲਬ ਵਿੱਚ ਘਾਹ ਸਾੜ ਕੇ ਧੂੰਆਂ ਦੇ ਕੇ ਉਹਨੂੰ ਬੰਦ ਕਰ ਦਿੱਤਾ ਅੱਛਾ ਉਹ ਬਾਰ ਬਾਰ ਕੱਢ ਰਹੀ ਅਸੀਂ ਬੰਦ ਕੀਤੇ ਜਾਂਦੇ ਹਾਂ ਹੱਤਾ ਕਿ ਉਹ ਸੇਵਾਂ ਇੱਥੋਂ ਖਤਮ ਹੋ ਗਈਆਂ ਇਸ ਕਰਕੇ ਆਤਣਾ ਕਿ ਉਹ ਸੇਹ ਦੇ ਮਰਨ ਦੀ ਵਜ੍ਹਾ ਤੋਂ ਆਤਣਾ ਸਾਫ਼ ਖੜਾ ਅਗਰ ਸੇਹ ਹੁੰਦੀ ਉਹਨੇ ਸਾਰਾ ਤਣਾ ਖਾ ਕੇ ਤੇ ਇਸ ਨੂੰ ਉਦੋਂ ਬੇਕਾਰ ਕਰ ਦਿੰਦੇ ਇਹਦੇ ਵਾਸਤੇ ਇੱਕ ਗੱਲ ਕਰਨੀ ਸੌਖੀ ਆ ਲੇਕਿਨ ਇਸ ਪ੍ਰੋਸੈਸ ਨੂੰ ਇਹਨੂੰ ਆਖਰੀ ਮੰਜ਼ਿਲ ਤੇ ਪਹੁੰਚਾਉਣਾ ਇਹਦੇ ਵਾਸਤੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਅੰਬ ਦਾ ਪੌਦਾ ਬੱਚੇ ਨੂੰ ਪਾਲਣ ਦੇ ਮੁਤਰਾਦਫ ਆ ਬੱਚਾ ਪਾਲਣਾ ਸੌਖਾ ਅੰਬ ਦਾ ਪੌਦਾ ਪਾਲਣਾ ਲਓ ਜੀ ਨਾਜ਼ਰੀਨ ਇਹ ਤੁਸੀਂ ਮਾਸਟਰ ਅਫਸਰ ਸਾਹਿਬ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਹੁਣ ਮੈਂ ਥੋੜ੍ਹੀ ਜਿਹੀ ਇਹਨਾਂ ਦੇ ਬਾਗ ਦੀ ਤੁਹਾਨੂੰ ਸੈਰ ਵੀ ਕਰਾ ਦਿੰਦਾ ਅਤੇ ਇਹ ਦੇਖੋ ਕਿ ਇਹਨਾਂ ਨੇ ਉਸਤਾਦ ਜੀ ਤੁਸੀਂ ਹਾਂ ਇਹ ਦੇਖੋ ਜਨਾਬ ਹਾਂ ਹੁਣ ਇਹਨਾਂ ਨੇ ਨਾ ਆਪਣੀ ਜ਼ਮੀਨ ਦੇ ਵਿੱਚ 4-5 ਏਕੜ ਦਾ ਜਿਹੜਾ ਬਾਗ ਆ ਨਾ ਹੁਣ ਮੈਂ ਜੀ ਉਸਤਾਦਾਂ ਦੀ ਛੋਟੀ ਜਿਹੜੀ ਪਨੀਰੀ ਹੈ ਨਾ ਜਿਹੜੀ ਚਾਰ ਦੁਆਰੀ ਇਹਨਾਂ ਨੇ ਕੀਤੀ ਹੋਈ ਆ ਜਿਹਦੇ ਵਿੱਚ ਇਹ ਕਿੱਦਾਂ ਇਹ ਗਿਟਕਾਂ ਬਣਾਉਂਦੇ ਆ ਇਹ ਦੇਖੋ ਕਿ ਮੈਂ ਇਹਨਾਂ ਦੀ ਸ਼ੁਰੂਆਤ ਤੁਹਾਨੂੰ ਦਿਖਾਉਂਦਾ ਵਾਂ ਅੱਜ ਬੜੀ ਮਿਹਨਤ ਦੇ ਨਾਲ ਮੈਂ ਇਹਨਾਂ ਕੋਲੋਂ ਟਾਈਮ ਲਿਆ ਵਾ ਇਹ ਦੇਖੋ ਇਹ ਕਿਸ ਤਰ੍ਹਾਂ ਇਹਨਾਂ ਨੇ ਆ ਚਾਰ ਦੁਆਰੀ ਕੀਤੀ ਹੋਈ ਆ ਕਿ ਇਹਨੂੰ ਨਾ ਜਾਨਵਰਾਂ ਤੋਂ ਸੇਹ ਵਗੈਰਾ ਤੋਂ ਇਹ ਬਚਾਉਂਦੇ ਆ ਅਤੇ ਕਿੱਦਾਂ ਇਹ ਛੋਟੇ ਛੋਟੇ ਜਿਹੜੇ ਇਹਨਾਂ ਨੇ ਪੌਦੇ ਆ ਉਹਨਾਂ ਨੂੰ ਕਿੱਦਾਂ ਇਹ ਤਿਆਰ ਕਰਕੇ ਫਿਰ ਉਹਨੂੰ ਕੋਰੇ ਤੋਂ ਘੱਟ ਢੱਕਦੇ ਆ ਵੇਖੋ ਇਹ ਕਿੱਡਾ ਇਹਨਾਂ ਦਾ ਨਾ ਜੇ ਮਿਹਨਤ ਤਲਬ ਕੰਮ ਆ ਅਤੇ ਇਹ ਦੇਖੋ ਇਹ ਜਿਹੜੇ ਛੋਟੇ ਛੋਟੇ ਪੌਦੇ ਆ ਨਾ ਮਕਸਦ ਮੇਰਾ ਇਹ ਹੀ ਆ ਕਿ ਮੇਰੇ ਜਿਹੜੇ ਬਾਗਬਾਨ ਹਜ਼ਰਾਤ ਹੈ ਨਾ ਉਹ ਦੇਖ ਸਕਣ ਇਹ ਨਾ ਇਹਨਾਂ ਨੇ ਹੁਣ ਇਹ ਗਿਟਕਾਂ ਲਗਾ ਦਿੱਤੀਆਂ ਸੀਗੀਆਂ ਇਹ ਹੁਣ ਕੋਈ 1-1.5 ਫੁੱਟ ਦੇ ਕਰੀਬ ਇਹ ਪੌਦੇ ਹੋ ਗਏ ਆ ਹੁਣ ਇਹਨਾਂ ਨੇ ਇਹਦੀ ਟ੍ਰਾਂਸਪਲਾਂਟ ਕਰ ਦੇਣੀ ਆ ਜਿਹਨੂੰ ਪਵੰਦਕਾਰੀ ਕਹਿੰਦੇ ਪਵੰਦਕਾਰੀ ਕਰਨ ਤੋਂ ਬਾਅਦ ਇਹਨਾਂ ਨੇ ਇਹਨੂੰ ਸ਼ਿਫਟ ਕਰ ਦੇਣਾ ਵਾ ਮਤਲਬ ਖੱਤਿਆਂ ਦੇ ਵਿੱਚ ਜਿਵੇਂ ਆਹ ਇਹਨਾਂ ਦੀ ਸ਼ਿਫਟਿੰਗ ਹੋਈ ਹੈ ਇਹ ਦੇਖੋ ਨਾ ਇਹਦੇ ਵਿੱਚ ਕਿੱਡੇ ਭਾਰੀ ਭਾਰੀ ਬੂਟੇ ਵੀ ਆ ਕਾਫੀ ਇਹ ਗਰੋਥ ਉੱਚੇ ਉੱਚੇ ਬੂਟੇ ਇਹ ਤੁਹਾਨੂੰ ਨਜ਼ਰ ਆ ਰਹੇ ਆ ਇਹ ਦੇਖੋ ਔਰ ਮਾਸ਼ਾਅੱਲਾ ਅਲਹਮਦੁਲਿਲਾ ਬੜਾ ਜ਼ਰੇ ਮੁਬਾਦਲਾ ਕਮਾਉਂਦੇ ਆ ਕਿੰਨੋ ਦੇ ਬਾਗ 'ਚੋਂ ਅੰਬ ਦੇ ਬਾਗ 'ਚੋਂ ਔਰ ਇਹ ਇਹਨਾਂ ਨੇ ਪਰਾਲੀ ਵੀ ਥੱਲੇ ਰੱਖੀ ਹੋਈ ਆ ਇਹਨੂੰ ਕੋਰੇ ਤੋਂ ਬਚਾਉਂਦੇ ਇਹਨਾਂ ਦੀਆਂ ਜੜ੍ਹਾਂ ਨੂੰ ਸਾਰਾ ਪ੍ਰੋਸੈਸ ਇਹ ਦੇਖੋ ਕਿਉਂਕਿ ਸ਼ਿਮਾਲੀ ਸਾਈਡ ਤੋਂ ਕੋਰਾ ਜਿਹੜਾ ਨਾ ਉਹ ਅਸਰਅੰਦਾਜ਼ ਹੁੰਦਾ ਪੌਦਿਆਂ 'ਤੇ ਅਤੇ ਕਿੱਦਾਂ ਇਹ ਮਤਲਬ ਉਹਨੂੰ ਇਹ ਸਾਰੇ ਪ੍ਰੋਸੈਸ ਨੂੰ ਮੁਕੰਮਲ ਕੀਤਾ ਹੋਇਆ ਇਹਨਾਂ ਨੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਇਹਨਾਂ ਦੇ ਇਹ ਕਿੰਨੋ ਦੇ ਪੌਦੇ ਵੀ ਇਹ ਦੇਖੋ ਕਿੰਨੂਆਂ ਦਾ ਬਾਗ ਇਹ ਦੇਖ ਲਓ ਵਕਤ ਦੇ ਨਾਲ ਨਾਲ ਜਦੋਂ ਬੂਟਿਆਂ ਦੀ ਉਮਰ 30-40 ਸਾਲ ਹੋ ਜਾਂਦੀ ਆ ਫਿਰ ਉਹ ਪੌਦੇ ਨੂੰ ਇਹ ਚੇਂਜ ਵੀ ਕਰਦੇ ਰਹਿੰਦੇ ਆ ਅਤੇ ਮੇਰਾ ਵੀਡੀਓ ਦਾ ਮਕਸਦ ਇਹ ਹੀ ਆ ਕਿ ਅੱਗੋਂ ਇਹ ਫਰਵਰੀ ਦੇ ਵਿੱਚ ਤੁਸੀਂ ਇਹ ਸਾਰਾ ਪ੍ਰੋਸੈਸ ਜਿਹੜਾ ਨਾ ਨਵਾਂ ਪੌਦਾ ਟ੍ਰਾਂਸਪਲਾਂਟ ਦਾ ਅਮਲ ਕਲਮਾਂ ਦੀ ਪਵੰਦਕਾਰੀ ਇਹ ਸਾਰਾ ਪ੍ਰੋਸੈਸ ਜਿਹੜਾ ਨਾ ਇਸ ਦਾ ਟਾਈਮ ਹੋ ਰਿਹਾ ਵਾ ਅਤੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਜ਼ਿਆਦਾ ਜ਼ਿਆਦਾ ਆਪਦਾ ਫਾਇਦਾ ਉਠਾ ਸਕਦੇ ਹੋ ਦੇਖੋ ਸਾਰਾ ਪ੍ਰੋਸੈਸ
शौक तो सारे ही है ना उस्तादा ने बनाए हुए। इस तरह ही फिर फार्मर च शौक पैदा होया, उन्होंने देखो नवें बगात आ प्लाट, पांच किले के प्लाट आ, पुराने बाग भी आ और नवे भी लगी जाते। अज वाला मेरा जिहड़ा सी ना टॉपिक ये पवेंदकारी सी, अंब दी, किन्नो दी, फ्रूटर दी, ये सारी पवेंदकारी। ਇਹਦੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ, ਅੱਲਾ ਹਾਫਿਜ਼।